ਅਕਬਰ ਤੋਂ ਸੱਚਾ ਕਹਿੰਦੇ ਸਜਾਦ ਵਤ ਦਸਾ ਨਾ ਕਹਿੰਦਾ ਵਤਨ ਕਹਿੰਦਾ ਵਤਨ ਕਿਹੜਾ ਵਤਨ ਕਹਿੰਦੇ ਦਾਦੀ ਵਤਨ ਮਦੀਨਾ ਪੁੱਤਰ ਦਾ ਮੂੰਹ ਚਮਕਿਆ ਦੀ ਸਜਾਦ ਵਤਨ ਵਸਦਾ ਦੇ ਆਉਂਦੇ ਮੈਂ ਕੋਈ ਵਸਣ ਦੇ ਰਹਿ ਗਈ ਆ ਸਜਾਦ ਤੂੰ ਵਤਨ ਵੱਲ ਵੰਜਦੇ ਰਹਿ ਲੱਗਦੇ ਮੈਂ ਕੋ ਦੱਸਾਂ ਮੇਰਾ ਕੌਣ ਵਤਨ ਤੇ ਰਹਿ ਗਏ ਸਜਾਦ ਨੇ ਕਿਸੇ ਗੱਲ ਦਾ ਜਵਾਬ ਰੇ ਸਜਾਦ ਮੈਂ ਦੋਰੇ ਮੈਂ ਜਿਹਦੀ ਸੰਗਤ ਵਾਸਤੇ ਦੁਆ ਮੰਗੀਏ ਕੋਈ ਸ਼ਾਮ ਵਿੱਚ ਸਭ ਲਈ ਹੈ ਕਬਰ ਤੇ ਨੌਕਰੀ ਕੀਤੀ ਦਸਤੂਰ ਕਿਆ ਬੁਲਵਾ ਲੈ ਸੁਬਾਹ ਦਾ ਟਾਈਮ ਹੋਇਆ ਉੱਠਿਆ ਤਹੱਜਦ ਤੁਫਾਰੇ ਠੀਕ ਹੈ ਨਿਮਾਜ਼ ਖੜੀ ਦਾ ਅਦਾ ਕਰਿਆ ਨਿਮਾਜ਼ ਤੋਂ ਬਾਅਦ ਕੁਰਾਨ ਪੜਿਆ ਜਿਹਨਾਂ ਨੂੰ ਲਫ਼ਜ਼ਾਂ ਦੀ ਜ਼ਾਕਰੀ ਨਾਲ ਪਿਆਰ ਹੈ ਨਿਮਾਜ਼ ਤੋਂ ਬਾਅਦ ਕੁਰਾਨ ਦੀ ਤਿਲਾਵਤ ਕਰਿਆ ਕੁਰਾਨ ਦੀ ਤਿਲਾਵਤ ਕਰਕੇ ਕਬਰ ਤੇ ਝਾੜੂ ਲਿਆ ਬਸ ਮਸ਼ਕੀਜ਼ਾ ਪਾਣੀ ਨਾ ਭਰਿਆ ਤੂੰ ਸੋਹਣਾ ਸੋਹਣਾ ਵੇਦੇ ਹੈ ਕਿ ਦਿਵੇ ਮਿਹਨਤ ਕਰੇ ਸਾਂ ਹੁਸੈਨ ਮਜ਼ਾਕਿਰਾਂ ਤੁਹਾਡੇ ਮਹਿਮਾਨ ਆ ਛੋਟਾ ਬਿਰਾੜ ਸਮਝ ਕੇ ਕੋਈ ਸ਼ਹਿਰ ਕਰੇ ਸੋ ਉਸ ਜੁਮਲੇ ਤੇ ਸਾਦਾਤ ਦੀ ਗੁਰਬਤ ਹੈ ਕਰ ਛੋੜੇ ਸੋ ਮਸ਼ਕੀ ਦਾ ਪਾਣੀ ਦਾ ਘਰ ਕੇ ਸ਼ਾਮ ਦਾ ਰਾਤ ਰਾਈਆਂ ਕੋ ਪਾਣੀ ਪਿਲਾਵੇ ਹਾਂ ਜਿਹਨਾਂ ਪਾਣੀ ਪਿਲਾ ਜਿਹਨੇ ਨਾ ਨਾ ਇਹ ਜੇ ਵਿੱਚ ਉਜਰਤ ਕੱਢੇ ਨਾ ਉਜਰਤ ਦੇਵਣ ਦਾ ਇਰਾਦਾ ਕਰੇ ਨਾ ਕੰਡ ਕਰਕੇ ਆਖਿਆ ਮੈਂ ਤੋ ਦੇਖੋ ਮੈਂ ਮੰਗਣ ਵਾਲਾ ਦੀ ਦਾਈ ਨਹੀਂ ਮੈਂ ਤਾਂ ਦੇਖੋ ਮੈਂ ਮੰਗਣ ਵਾਲਾ ਦੀ ਦਾਈ ਨਹੀਂ ਮੈਂ ਹਸਨ ਹੁਸੈਨ ਦੀ ਮਾਂ ਹਾਂ ਮੈਂ ਜੰਨਤ ਦੇ ਸਰਦਾਰਾਂ ਦੀ ਮਾਂ ਹਾਂ ਰੋ ਕੇ ਦੇ ਇਹੋ ਪੁਜਾਦੀਆਂ ਦੁਆ ਮੰਗੋ ਛਲਾ ਰਾਤ ਰੁਕ ਗਈ ਹੋਵੇ ਪਾਣੀ ਪਿਲਾ ਕੇ ਸ਼ਾਮ ਦਾ ਟਾਈਮ ਦਿਵਿਆ ਨਾ ਕਬਰ ਤੇ ਬੋਸਾ ਦੇ ਕੇ ਕਿਆ ਕਲ ਕੱਲੀ ਖਬਰ ਤੇਰੀ ਮੰਨ ਗਈਆਂ ਲੇਕਿਨ ਇਜਾਜ਼ਤ ਦੇ ਮੈਂ ਉਹਦੀ ਕਬਰ ਤੇ ਵਹਿੰਦੀ ਹਾਂ ਜਿਹੜੀ ਕੱਲੀ ਵੀ ਹੈ ਨਾਲੇ ਕਹਿ ਦੇਣੀ ਹੈ ਕੱਲੀ ਹੈ ਨਾਲੇ ਕਹਿ ਦੇਣੇ ਮੈਂ ਉਹਦੀ ਕਬਰ ਤੇ ਵਹਿੰਦੀ ਹਾਂ ਟੁਰ ਕੇ ਬਿਸਮਿਲਾ ਹੈ ਕਰਾਉਣ ਵਾਲਾ ਦਾਰ ਪੈਦਲ ਸਫ਼ਰ ਕਰਕੇ ਸਕੀਨਾ ਦੀ ਕਬਰ ਤੇ ਆ ਰਿਹਾ ਤੇ ਸਾਰੀ ਰਾਤ ਇਵੇਂ ਹਾਂ ਨਾਲ ਲਾ ਕੇ ਕਬਰ ਨੂੰ ਗਾਲੀ ਕਰਿਆ ਜਿਵੇਂ ਮਾਵਾਂ ਧੀਆਂ ਨਾਲ ਗੱਲਾਂ ਕਰੇ ਦੀ ਹੈ ਰੋ ਰੋ ਕੇ ਆਦੀ ਹੈ ਸਕੀਨਾ ਦੁਆ ਮੰਗਣਾ ਸ਼ਲਤ ਰਿਹਾ ਬੇਦੀ ਰੰਗ ਰੁੱਕ ਗਈ ਹੋਵੇ ਕਹਿੰਦਾ ਕਿ ਸਕੀਨਾ ਨਹੀਂ ਬੋਲਦਾ ਤੇਰਾ ਸ਼ਾਮ ਚ ਰੁਲ ਕੇ ਮਰ ਵਜਣਾ ਪੈਂਤਰੀ ਸਾਲ ਬਾਬਾ ਜੀ ਨੌਕਰੀ ਕੀਤੀ ਹੈ ਬਾਬਾ ਓਨ ਸ਼ਾਹ ਜੀ ਦੁਆ ਪਰ ਮੈਂ ਸੋ ਪੈਂਤਰੀ ਸਾਲ ਨੌਕਰੀ ਕੀਤੀ ਹੈ ਸੁਬਹ ਦਾ ਟਾਈਮ ਹੋਏ ਪੰਜੀ ਮੁਹਰਮ ਸੁਬਹ ਦਾ ਟਾਈਮ ਹੋਏ ਕਲੀਆਂ ਟੇਕ ਕੇ ਉੱਠੀ ਚੜ੍ਹਨ ਲੱਗੀ ਕੋਸ਼ਿਸ਼ ਕੀਤੀ ਹੈ ਉੱਠੀ ਨਹੀਂ ਸੰਗੀ ਕਬਰ ਕੋ ਹਾਂ ਨਾਲ ਲਾ ਕੇ ਦੇ ਅਲੀ ਬਾਦਸ਼ਾਹ ਦੀਦੀ ਹੁਣ ਮੈਂ ਥੱਕ ਪਈ ਹਾਂ ਬਾਬਾ ਅਲੀ ਬਾਦਸ਼ਾਹ ਦੀਦੀ ਹੁਣ ਮੈਂ ਥੱਕ ਪਈ ਹਾਂ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਮੁੱਕ ਗਈ ਹੈ ਕਬਰ ਹਲ ਗਈ ਹੈ ਰੋ ਰੋ ਕਹਿ ਦੀ ਅੰਮਾ ਮੈਂ ਰੋ ਦੇ ਤੂੰ ਕੋਈ ਬੇਵਾਰਿਸ ਹੈ ਮੈਂ ਕੌਣ ਵਾਰਿਸ ਰੋ ਕਹਿ ਦੇ ਸਾਧ ਮਾਰ ਨਾ ਸਜਾਦ ਤੇ ਬਾਕਰ ਕੋ ਤੇਰੇ ਵਾਸਨ ਜ਼ਰੂਰ ਛਲਾ ਕਹਿ ਰਹਾ ਮੈਂ ਸਾਧ ਮਾਰੀ ਇਸ ਮਦੀਨੇ ਦਾ ਮੋਹ ਕੀ ਤਸ ਸਜਾਦ ਬਾਕਰ ਦਾ ਲੱਖ ਕਿਉਂ ਨਹੀਂ ਤੇਰੇ ਨਾਲ ਮਹਾਰਾਂ ਚ ਕਹਿੰਦੀ ਰਹੀਆਂ ਅੱਜ ਮੇਰੀ ਜ਼ਿੰਦਗੀ ਮੁੱਕ ਗਈ ਹੈ ਸਜਾਦ ਮੇਰੀ ਜ਼ਿੰਦਗੀ ਮੁੱਕ ਗਈ ਹੈ ਹੁਣ ਮੈਂ ਬਚਦੀ ਨਾ ਇਹ ਹਾਲਤ ਸ਼ਾਮ ਦੇ ਬਾਹਰੋਂ ਮਦੀਨੇ ਕਿਹੜੀ ਹਾਲਤ ਹੈ ਗੈਰਤ ਦੇ ਮਰੀਜ਼ ਕੋ ਜ਼ਹਿਰ ਮਿਲੀ ਹੋਈ ਹੈ ਬਸ ਮੈਂ ਵਹਿਣ ਦੇ ਕਰੀਬ ਆ ਗਿਆ ਗੈਰਤ ਦੇ ਮਰੀਜ਼ ਕੋ ਜ਼ਹਿਰ ਮਿਲੀ ਹੋਈ ਹੈ ਤੜਪ ਹੈ ਬਾਕਰ ਦਾ ਬਾਬਾ ਪੁੱਤਰ ਪਿਓ ਦੇ ਮੂੰਹ ਤੇ ਬੋਸਾ ਦੇ ਕੇ ਕਹਦੇ ਬਾਬਾ ਇਹ ਤੜਪਦੇ ਕਿਉਂ ਪਏ ਹੋ ਰੋ ਰੋ ਕੇ ਦੇ ਮੇਰਾ ਲਾਲ ਸ਼ਾਮ ਵਾਂ ਸ਼ਾਮ ਬਾਬਾ ਤਾਂ ਕੋਈ ਹਾਲਤ ਛੋੜ ਕੇ ਮੈਂ ਤੇ ਸ਼ਾਮ ਰੋਣ ਵਾਲੇ ਦੇ ਆਖਸ ਨਹੀਂ ਹਾਲਤ ਛੋੜ ਕੇ ਮੈਂ ਤੇ ਸ਼ਾਮ ਰਾਤ ਅੱਗੇ ਨਾਲ ਵੱਧ ਗਈ ਹੈ ਪੁੱਤਰ ਦਾ ਮੂੰਹ ਚਮਕਿਆ ਦਿਲ ਮੈਂ ਕੋ ਵਕਤ ਨਹੀਂ ਭੁੱਲਦਾ ਮੇਰੇ ਨਾਲ ਤਾਜ਼ਿਆਂ ਨੇ ਜਲੈਂਦੀ ਰਹੀ ਹੈ ਸ਼ਾਮ ਦੇ ਬਾਰੋਂ ਮੇਰੀ ਦਾਦੀ ਦਾ ਔਖਾ ਟਾਈਮ ਹੈ ਮੇਰਾ ਲਾਲ ਵੱਧ ਹੋਇਆ ਜੇ ਤੱਕ ਤੂੰ ਨਾ ਸੇ ਮੈਂ ਤੇਰਾ ਇੰਤਜ਼ਾਰ ਕਰੇ ਸਾਂ ਜਾਵੇ ਇਮਾਮਤ ਨਾਲ ਬਾਕਰ ਕਰਾਂ ਅਲੀ ਬਾਦਸ਼ਾਹ ਦੀ ਧੀ ਦੀ ਕਬਰ ਤੇ ਮੱਥਾ ਰੱਖੀ ਪਈਏ ਕੰਡ ਵਾਲੇ ਪਾਸੋਂ ਬਾਕਰ ਖੜੇ ਮੱਥਾ ਰੱਖ ਕੇ ਰੋ ਰੋ ਕੇ ਪਈ ਆਦੀ ਅਲੀ ਬਾਦਸ਼ਾਹ ਦੀ ਹਾਲੇ ਕੋਈ ਨਹੀਂ ਆਇਆ
جتھا سجاد مہارا چھکین میں نال چھکین دی رہی ہیں رو کیا دیا پر کتنے لب سنے تھے ہائے گھر چھوڑے لدار رو رو کیا دیا پر کتنے وہ کڑتے جلے دا رہے تو میں حقا تے جلے دی رہی ہیں میں کر لی ہیں اندر یہ ہے گھر نہ سکتے میرے حصے دیا سو آگئے بلوالا لے اکن لے پر سبا کے رکھے داری میرا سلام اور یہ بسم اللہ کرا میرا سجاد ہیں رو کے دے نہیں داری میرا دیکھ میں باکر ہاں موں چمکے دیا سج باکر لال تیرے بابے میں کو غریب سن دے میں صدمہ رہ تیرا بابا آیا نہیں رو کے دے راجی میرے بابے دی مجبوری ہے اب آدھا نہیں کیڑی مجبوری میں چھوڑی کوئی مجبوری زمانے میں امام میں میری حالت دیکھ میں بچ دینا رو رو کے دے دادی روا نہیں میرے بابے کو زہر ملی ہوئی ہے اٹھی کھڑی ہے تھوڑی جیلی بیمار ہے کمزور ہے اٹھی کھڑی ہے پتر تگو حد بن کے آدھی کھڑی ہے امام میں پھرد ہے میری زندگی بدا رو کے دے دادی زندگی کیوں ہوتا میں نہیں اب آزان دیا سب آکے لال تیرے لال ہوئے دیا میں مدینے میں تیرے بابے دے کول ہی میں پاس آن دیوے حسن دے لال بیٹھی ہے اب آزان دیا دادی میں تے کو بابا ملے نا میری محنت اجر میں کو مل گیا میری امید تو سونی ہے کیتی میں رو کیا دے دادی میں تے کو بابا ملے نا اجازہ امامت نال میرے امام نے دراز کی دیا نکاح پئیے تے مٹی تے جھڑی ہیں غربت دے وین کی تس باکر موچم کے دے دادی غربت دے وین ان کیوں پہ رون دے ہو رو رو کے دے تیرا بابا ہی باقی غریب ہے زہر ملی ہوئی ہے سر رات ہو دی ہوئی ہے سر موہ میں چکون ہے لیکن میں تیرے بابے دی غربت کو نہ پہ رون دی میں ہوں دی غربت کو پہ رون دی آن جڑا کر پلا آو دے ٹکے تے دیگر ہے دے رو رو کے دا آلیا بہن ہون میں دا بچہ کوئی نہیں بس رو منا لے ہو امام دی جھولی دنیا تٹر گئی میرے امام نے سونا غسل لیتا جنت چہورا کے غسل لیتا قیمتی کفن پوایا سامنے میت رکھ کے باقر امام اینے کھڑا گئے کہیں گئے انتظار بس شام دے باہروں میں منگر سامنے میت باقر امام رستے دے رہتا کھڑے جدوں دھوڑ پٹی ہے گھوڑے سوار ہیں نار فوج فضل دے بچڑن انہاں دا داؤد دے بیٹنا یا دو دی نگاہ پہ حکم مارس یا وی سامنے دیکھ ماں دی وصیت یاد کر اما ٹر دے لیا کھا میرے لال پردیس اچ کہیں دا میت ہوئے نا کانڈ نہ کرے شریف اجڑوے نا وقت بادشاہ پہ آوے نا رو کے دے یا یہ گھوڑا تلاوے غریب ہے ادھے نال میت جمع مارا کوئی نہیں ادھے نال جنازہ پڑھا مارا کوئی نہیں گھوڑا تو لتھن قریب ہے دو دھگر مار کیا دے پردے سے سیادہ لے سجاؤنے تیری ماں پہ
I'm gonna get it.